ਦੋਸਤੋ ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਆ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ
ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ।
ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ
ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ।
ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ
ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ
ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ
ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ।
ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ, ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁੱਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ, ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁੱਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ,
ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ,
ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ। ਮੈਨੂੰ ਲੱਗਦਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ।
ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਜਿਹੜੇ ਬੇਨਾਬ ਹੋ ਰਹੇ ਨੇ, ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਅੰਦਰ ਤੋਂ, ਇਸ ਕਰਕੇ ਬਦਲਾ ਦੀ ਜਿਹੜਾ ਨੇ ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ, ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ
ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ,
ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ
ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ।
ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ
ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ।
ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ
ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ।
ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ।
ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ,
ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ।
ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ
ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ,
ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ
ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ।
ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰਠਾਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ।
ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ
ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ
ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ।
ਇਹਨਾਂ ਦੇ ਚਿਹਰੇ ਬੇਨਕਾਬ ਹੋ ਗਏ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਗਏ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਗਏ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ
ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ
ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ
ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁੱਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਨਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁੱਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁੱਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ।
ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ
ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ ਮਨਘੜਤ ਝੂਠੇ ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ
ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ
ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ।
ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ।
ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ,
ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ।
ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ
ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਹੈ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ, ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ,
ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸ ਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ
ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉੱਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ,
ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ।
ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ। ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲੋ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੋਂ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ
ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ ਉਹਨਾਂ ਦੇ ਪਿੱਛੇ
ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ। ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ, ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ, ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ, ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ ਉਸ ਇਮੋਰਲ ਔਰ ਜਿਹੜਾ ਮਿਸਕੰਡਕਟ ਹੈ ਕਟਾਰੂ ਚੱਕ ਵਰਗੇ ਮੰਤਰੀ ਦਾ, ਉਹਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਜਿਹੜੇ ਵਿਸਲ ਬਲੋਅਰਸ ਨੇ, ਜਿਹੜੇ ਲੋਕ ਪਬਲਿਕ ਡੋਮੇਨ 'ਚ ਪਬਲਿਕ ਲਾਈਫ ਨੂੰ ਕਲੀਨਜ਼ ਕਰਨ ਦਾ ਐਫਰਟ ਕਰਦੇ ਆ, ਮੇਰੇ ਵਰਗੇ ਬੰਦਿਆਂ ਨੂੰ, ਉਹਨਾਂ ਦੇ ਪਿੱਛੇ ਆਪਣੀ ਪੁਲਿਸ ਚੜਾਉਣ ਦਾ ਉਪਰਾਲਾ ਕੀਤਾ। ਮੈਨੂੰ ਕੋਈ ਡਰ ਨਹੀਂ ਹੈਗਾ, ਇਦਾਂ ਦੇ 50 ਪਰਚੇ ਪਹਿਲਾਂ ਦੇਖੇ, ਗਾਂ ਵੀ ਦੇਖ ਲਾਂਗੇ, ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਵੀ ਮੇਰੇ ਤੇ ਇਲਜ਼ਾਮ ਲਾਉਣਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਉਹ ਸਰਾਸਰ ਬੇਬੁਨਿਆਦ, ਮਨਘੜਤ, ਝੂਠੇ, ਸਿਰਫ ਬਦਲਾਖੋਰੀ ਦੀ ਨੀਅਤ ਦੇ ਨਾਲ ਲਾਏ ਜਾਣਗੇ। ਕਿਉਂਕਿ ਮੈਨੂੰ ਪਤਾ ਲੱਗਿਆ ਵਾ ਕਿ ਜਿਹੜਾ ਇਹਦਾ ਪਾਰਟਨਰ ਸੀਗਾ ਇਸ ਮਿਨਿਸਟਰ ਦੇ ਸੈਕਸ਼ੂਅਲ ਕ੍ਰਾਈਮ ਵਿੱਚ, ਉਹ ਮੁੰਡਾ ਪ੍ਰੋਬੇਬਲੀ ਦਿੱਲੀ ਬੈਠਾ ਵਾ, ਔਰ ਉਹਦਾ ਜਿਹੜਾ ਇੱਕ ਬੀਜੇਪੀ ਦੇ ਲੀਡਰ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਸਦਾ ਇੱਕ ਛੋਟੀ ਵੀਡੀਓ ਵੀ ਟਵੀਟ ਕੀਤੀ ਆ। ਮੇਰਾ ਉਹਦੇ ਨਾਲ ਕੋਈ ਲੈਣਾ, ਕੋਈ ਸਰੋਕਾਰ ਨਹੀਂਗਾ। ਬਾਕੀ ਸਾਰੀ ਗੱਲ ਤੁਹਾਡੇ ਸਾਹਮਣੇ ਜਗਜ਼ਾਰ ਹੁੰਦੀ ਜਾਂਦੀ ਆ, ਪਰਤ ਦਰ ਪਰਤ ਖੁੱਲ ਰਹੀ ਆ।
ਇਹਨਾਂ ਦੇ ਚਿਹਰੇ ਬੇਨਕਾਬ ਹੋ ਰਹੇ ਨੇ। ਇਹਨਾਂ ਨੂੰ ਪਤਾ ਕਿ 10 ਤਰੀਕ ਨੂੰ ਸਾਡੀ ਖਿੱਲੀ ਉੱਡ ਜਾਣੀ ਜਲੰਧਰ ਤੋਂ, ਇਸ ਕਰਕੇ ਬਦਲਾਖੋਰੀ ਦੀ ਜਿਹੜੀ ਕਾਰਵਾਈ ਕਰਦੇ ਨੇ। ਮੈਂ ਜਿੱਥੇ ਉਸ ਪ੍ਰਮਾਤਮਾ ਵਾਹਿਗੁਰੂ 'ਚ ਬਹੁਤ ਵਿਸ਼ਵਾਸ ਰੱਖਦਾ ਵਾਂ, ਸੱਚ ਵਿੱਚ ਵਿਸ਼ਵਾਸ ਰੱਖਦਾ, ਉਥੇ ਉਨਾ ਹੀ ਵਿਸ਼ਵਾਸ ਮੈਂ ਸਾਰੀ ਦੁਨੀਆ 'ਚ ਬੈਠੇ ਪੰਜਾਬੀਆਂ ਦਾ ਗੁਰੂ ਨਾਨਕ ਨਾਮ ਲੇਵਾ ਦਾ ਰੱਖਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਮੇਰੀ ਗੱਲ ਤੇ ਭਰੋਸਾ ਕਰੋਗੇ। ਔਰ ਅਗਰ ਇਹ ਸਰਕਾਰ ਨੂੰ ਸਾਡੀ ਇਹ ਤਾੜਨਾ ਕਹਿ ਲਓ ਕਿ ਅਗਰ ਤੁਸੀਂ ਇਸ ਤਰ੍ਹਾਂ ਦੀ ਗਲਤ ਕੰਮ ਕਰੋਗੇ, ਬਦਲਾਖੋਰੀ ਤੇ ਉਤਰੋਗੇ, ਤਾਂ ਮੈਂ ਵਿਸ਼ਵਾਸ ਰੱਖਦਾ ਕਿ ਜਿੱਥੇ ਮੇਰੀ ਸਾਰੀ ਜਨਤਾ ਸਪੋਰਟ ਕਰੇਗੀ, ਉੱਥੇ ਮੇਰੀ ਆਪਣੀ ਪਾਰਟੀ ਜਿਹਦੇ ਵਾਸਤੇ ਮੈਂ ਨਿਰੰਤਰ ਦਿਨ ਰਾਤ ਕੰਮ ਕਰ ਰਿਹਾ, ਉਹ ਵੀ ਮੇਰੀ ਪੂਰੀ ਅਮਦਾਦ ਕਰਨਗੇ ਔਰ ਮੇਰੇ ਨਾਲ ਇੱਕ ਅੱਛੇ ਤਰੀਕੇ ਨਾਲ ਖੜਨਗੇ। ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਸ ਤਰ੍ਹਾਂ ਦੇ ਗਿੱਦੜ ਭੁਪਕੀਆਂ ਤੋਂ ਡਰਨ ਵਾਲਾ ਨਹੀਂਗਾ, ਔਰ ਮੈਂ ਜੋ ਗੱਲ ਗਲਤ ਕੋਈ ਕਰ ਰਿਹਾ ਉਹ ਅੱਜ ਨਹੀਂ, ਇੱਕ ਵਾਰ ਨਹੀਂ, 100 ਵਾਰ ਕਹਿਣ ਨੂੰ ਤਿਆਰ ਹਾਂ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਦੋਸਤੋ, ਮੈਨੂੰ ਹੁਣੇ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਨੂੰ ਇਹ ਹਦਾਇਤ ਦੇ ਦਿੱਤੀ ਗਈ ਕਿ ਸੁਖਪਾਲ ਸਿੰਘ ਖਹਿਰਾ ਨੂੰ ਤੁਰੰਤ ਅਰੈਸਟ ਕੀਤਾ ਜਾਵੇ। ਹੁਣ ਅਰੈਸਟ ਕਿਉਂ ਕੀਤਾ ਜਾਵੇ ਇਹ ਰੱਬ ਜਾਣਦਾ ਵਾ। ਮੈਨੂੰ ਲੱਗਦਾ ਵਾ ਕਿ ਅਰੈਸਟ ਇਸ ਲਈ ਕਰਨਾ ਚਾਹੁੰਦੇ ਕਿਉਂਕਿ ਮੈਂ ਕਟਾਰੂ ਚੱਕ ਦੇ ਖਿਲਾਫ ਡਟ ਕੇ ਗਵਰਨਰ ਪੰਜਾਬ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਜੋ ਮਾਮਲਾ ਪਬਲਿਕ ਡੋਮੇਨ 'ਚ ਲਿਆਂਦਾ, ਇਹਨਾਂ ਤੋਂ ਜਰ ਨਹੀਂ ਹੋ ਰਿਹਾ। ਭਗਵੰਤ ਮਾਨ ਨੇ ਬਜਾਏ